हेलो एवरीवन वेलकम टू स्टडी शॉर्टकट्स हियर स्टडी बिकम्स ईजियर। तो फाइनली थोड़े लिए जी खुशखबरी जी पंजाबी यूनिवर्सिटी पटियाला ने जारी कर दी है। पंजाबी यूनिवर्सिटी वालों जे बहुत टाइम तो वेट चल रही थी किमें पेपर होंगे, कदों होंगे समैसटर 1 के पेपर जोड़े कदों होंगे। बहुत टाइम तो जो कमेंट्स आ रहे थे कि मैम डेटशीट दसो कदों आएगी। तो फाइनली वो जी हैगी नोटिफिकेशन उन्होंने जारी कर दी है। तो सारा कुछ आप इस वीडियो के एंड तक देखा। इस वीडियो को जरूर देखो, एंड तक स्किप ना करो क्योंकि अगर स्किप करोगे फिर थोड़े जो डाउट्स हैं माइंड में बने रहेंगे। तो फाइनली एंड तक जी न्यूज़ ਨੂੰ ਚੰਗੀ ਤਰ੍ਹਾਂ ਸੁਣਿਓ ਤਾਂ ਕਿ ਕੋਈ ਵੀ ਥੋੜਾ ਡਾਊਟ ਜਿਹੜਾ ਉਹ ਨਾ ਰਹੇ। ਤਾਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਤਾਂ ਦੇਖਦੇ ਹਾਂ ਆਪਾਂ, ਤੁਸੀਂ ਦੇਖ ਸਕਦੇ ਹੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਆਫੀਸ਼ੀਅਲ ਵੈਬਸਾਈਟ ਜਿਹੜੀ ਸਕਰੀਨ ਦੇ ਉੱਪਰ ਓਪਨ ਕੀਤੀ ਹੋਈ ਹੈ। ਉਸਦੇ ਵਿੱਚ ਐਗਜ਼ਾਮੀਨੇਸ਼ਨ ਤੋਂ ਅੱਗੇ ਆਪਾਂ ਅਗਰ ਡੇਟ ਸ਼ੀਟ ਵਾਲੇ ਕੋਲਮ ਦੇ ਵਿੱਚ ਅਗਰ ਆਪਾਂ ਜਾਂਦੇ ਹਾਂ ਤਾਂ ਪਹਿਲਾਂ ਆਪਾਂ ਡੇਟ ਸ਼ੀਟਸ ਦੇਖ ਲੈਂਦੇ ਹਾਂ। ਦੇਖੋ ਤੁਸੀਂ ਦੇਖ ਸਕਦੇ ਹੋ ਇੱਥੇ 23 ਤਰੀਕ ਨੂੰ ਬਹੁਤ ਸਾਰੀਆਂ ਸਮੈਸਟਰ 1 ਦੀਆਂ ਜਿਹੜੀਆਂ ਡੇਟ ਸ਼ੀਟਸ ਆ ਅਪਲੋਡ ਕਰ ਦਿੱਤੀਆਂ ਨੇ पंजाबी यूनिवर्सिटी पटियाला वालों। 358 बैचलर ऑफ फिजियोथैरेपी BPT भाग 1 समैसटर 1 की डेटशीट जी सेंड कर दी गई है, अपलोड कर दी गई है। BCA भाग 1 समैसटर 1 की। तो देखो तुसीं नीचे तक सारियां ही समैसटर 1 ਦੀਆਂ ਜਿਹੜੀਆਂ ਨੇ 23 ਤਰੀਕ ਦੀਆਂ डेटशीट ਜਿਹੜੀਆਂ काफ़ी ਸਾਰੀਆਂ ਜਿਹੜੀ ਇੱਥੇ डेटशीट ਜਿਹੜੀ ਜਾਰੀ ਕਰ ਦਿੱਤੀਆਂ ਗਈਆਂ ਨੇ 23 ਤਰੀਕ ਤੋਂ। ਆਪਾਂ ਦੇਖ ਸਕਦੇ ਹਾਂ, ਤੁਹਾਨੂੰ ਲਾਸਟ ਦੇ ਵਿੱਚ ਮੈਂ ਇੱਥੇ ਦਿਖਾਉਂਦੀ ਹਾਂ। ਤਾਂ ਪਹਿਲੀ ਜਿਹੜੀ ਇਹਨਾਂ ਨੇ ਅੱਜ ਜਿਹੜੀ ਡੇਟਸ਼ੀਟ ਜਾਰੀ ਕੀਤੀ ਹੈ ਉਹ ਹੈਗੀ ਹੈ ਇੱਥੇ BA B.ed 4 ਈਅਰ ਇੰਟੀਗ੍ਰੇਟਿਡ ਕੋਰਸ ਸਮੈਸਟਰ 1 ਦੀ, ਉਸ ਤੋਂ ਬਾਅਦ BSc B.ed 4 ਈਅਰ ਇੰਟੀਗ੍ਰੇਟਿਡ ਕੋਰਸ ਸਮੈਸਟਰ 1 ਦੀ। ਤੇ ਇਸ ਤੋਂ ਲੈ ਕੇ ਉੱਪਰ ਤੱਕ ਸਾਰੀਆਂ ਸਮੈਸਟਰ 1 ਦੀਆਂ ਜਿਹੜੀਆਂ ਨੇ ਉਹ ਡੇਟਸ਼ੀਟ ਜਾਰੀ ਕਰ ਦਿੱਤੇ ਨੇ। ਹਾਂਜੀ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਾਸ ਜਿਹੜਾ ਹੈਗਾ ਉਹਨਾਂ ਨੇ ਇੱਕ ਲੈਟਰ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ। ਲੈਟਰ ਨੂੰ ਅਗਰ ਆਪਾਂ ਧਿਆਨ ਨਾਲ ਦੇਖੀਏ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਅੱਜ ਹੀ ਹੁਣੇ ਜਾਰੀ ਕੀਤਾ ਗਿਆ ਇਹ ਲੈਟਰ ਹੈਗਾ। ਪੜ੍ਹਦੇ ਹਾਂ ਇਸ ਨੂੰ ਧਿਆਨ ਨਾਲ ਕੀ ਕੁਛ ਇਹਦੇ ਵਿੱਚ ਚੀਜ਼ਾਂ ਦਿੱਤੀਆਂ ਗਈਆਂ ਨੇ। ਯੂਨੀਵਰਸਿਟੀ ਵੱਲੋਂ ਸੈਸ਼ਨ 2020-21 ਦੇ ਅੰਡਰ ਗ੍ਰੈਜੂਏਟ ਕੋਰਸਾਂ ਦੇ ਪਹਿਲੇ ਸਮੈਸਟਰ ਰੈਗੂਲਰ ਪ੍ਰਾਈਵੇਟ ਡਿਸਟੈਂਸ ਐਜੂਕੇਸ਼ਨ ਅਤੇ ਸਾਰੇ ਕੋਰਸਾਂ ਦੇ ਓਟ ਸਮੈਸਟਰਾਂ ਦੇ ਰੀਪੇਅਰ। ਤਾਂ ਫਾਈਨਲੀ ਰੀਪੇਅਰ ਦੀ ਜਿਹੜੀ ਕੁਐਰੀ ਆ ਉਹ ਕਲੀਅਰ ਹੋ ਜਾਏਗੀ ਕਿ ਓਟ ਸਮੈਸਟਰ ਦੇ ਰੀਪੇਅਰ ਰੈਗੂਲਰ ਪ੍ਰਾਈਵੇਟ ਡਿਸਟੈਂਸ ਐਜੂਕੇਸ਼ਨ ਵਿਦਿਆਰਥੀ ਦੀ ਪ੍ਰੀਖਿਆਵਾਂ 1 ਫਰਵਰੀ 2021 ਤੋਂ ਸ਼ੁਰੂ ਹੋ ਰਹੀਆਂ ਨੇ ਜਾਂ ਕਰਵਾਈ ਜਾ ਰਹੀਆਂ ਨੇ। ਇਹਨਾਂ ਪ੍ਰੀਖਿਆਵਾਂ ਦੀ ਡੇਟਸ਼ੀਟ ਤਿਆਰ ਹੋ ਰਹੀਆਂ ਹਨ ਅਤੇ ਜਲਦੀ ਹੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤੇ ਜਾਣਗੀਆਂ। ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤੀਆਂ ਗਈਆਂ ਨੇ ਤੇ 1 ਫਰਵਰੀ ਤੋਂ ਸਾਰੇ ਪੇਪਰ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ, ਹੋ ਜਾਣਗੇ। ਪ੍ਰੀਖਿਆਵਾਂ ਸੰਬੰਧੀ ਹਦਾਇਤਾਂ ਜਲਦੀ ਹੀ ਜਾਰੀ ਕਰ ਦਿੱਤੀਆਂ ਜਾਣਗੀਆਂ। ਵਿਭਾਗਾਂ ਕਾਲਜਾਂ ਦੇ ਰੀਪੇਅਰ ਵਾਲੇ ਵਿਦਿਆਰਥੀਆਂ ਅਤੇ ਸਾਰੇ ਪ੍ਰਾਈਵੇਟ ਵਿਦਿਆਰਥੀ ਸਾਰੇ ਵਿਸ਼ੇ ਅਤੇ ਰੀਪੇਅਰ ਵਾਲੇ ਵਿਦਿਆਰਥੀ ਆਪਣੇ ਰੋਲ ਨੰਬਰ ਮਿਤੀ 25/1/2021 ਦੁਪਹਿਰ ਬਾਅਦ ਤੋਂ ਅਤੇ ਆਪਣੇ ਵਿਭਾਗਾਂ ਕਾਲਜਾਂ ਦੇ ਰੈਗੂਲਰ ਸਾਰੇ ਵਿਸ਼ੇ ਵਿਦਿਆਰਥੀ ਆਪਣੇ ਰੋਲ ਨੰਬਰ ਮਿਤੀ 27/1/2021 ਤੋਂ ਦੁਪਹਿਰ ਬਾਅਦ ਯੂਨੀਵਰਸਿਟੀ ਤੋਂ ਡਾਊਨਲੋਡ ਕਰ ਸਕਦੇ ਹਨ। ਤਾਂ ਦੇਖੋ ਇੱਥੇ ਕੀ ਗੱਲ ਕਹੀ ਗਈ ਹੈ, ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦੀ ਹਾਂ ਕਿ ਇਹਨਾਂ ਨੇ ਬੋਲਿਆ ਕਿ ਜਿਹੜੇ ਤੁਹਾਡੇ ਰੋਲ ਨੰਬਰ ਨੇ ਰੀਪੇਅਰ ਵਾਲੇ ਜਿਹੜੇ ਸਟੂਡੈਂਟ ਨੇ ਜਾਂ ਪ੍ਰਾਈਵੇਟ ਸਟੂਡੈਂਟ ਨੇ ਉਹ 25/1 ਤੋਂ ਜਿਹੜੇ ਹੈਗੇ ਆਪਣੇ ਰੋਲ ਨੰਬਰ ਜਿਹੜੇ ਆ ਉਹ ਲੈ ਸਕਦੇ ਨੇ 25/1 ਤੋਂ। ਤਾਂ 25 ਜਨਵਰੀ ਤੋਂ ਤੁਸੀਂ ਆਪਣੇ ਰੋਲ ਨੰਬਰ ਜਿਹੜੇ ਡਾਊਨਲੋਡ ਕਰ ਸਕਦੇ ਹੋ। ਬਾਕੀ ਜਿਹੜੇ ਰੈਗੂਲਰ ਸਾਰੇ ਵਿਸ਼ੇ ਦੇ ਜਿਹੜੇ ਰੈਗੂਲਰ ਵਾਲੇ ਵਿਦਿਆਰਥੀ ਨੇਗੇ ਉਹ 27 ਜਨਵਰੀ ਤੋਂ ਆਪਣੇ ਜਿਹੜੇ ਪੇਪਰ ਰੋਲ ਨੰਬਰ ਹੈ ਜਿਹੜੇ ਉਹ ਡਾਊਨਲੋਡ ਕਰ ਸਕਦੇ ਨੇ। ਵਿਭਾਗਾਂ ਕਾਲਜਾਂ ਦੇ ਰੈਗੂਲਰ ਅਤੇ ਰੀਪੇਅਰ ਵਾਲੇ ਵਿਦਿਆਰਥੀ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪ੍ਰੀਖਿਆਵਾਂ ਸੰਬੰਧੀ ਸਾਰੀ ਜਾਣਕਾਰੀ ਲਈ ਆਪਣੇ ਵਿਭਾਗ ਜਾਂ ਕਾਲਜ ਨਾਲ ਜਿਹੜਾ ਸੰਪਰਕ ਹੈ ਉਹ ਬਣਾਏ ਰੱਖਣ। ਪ੍ਰਾਈਵੇਟ ਵਿਦਿਆਰਥੀ ਨੂੰ ਪ੍ਰੀਖਿਆਵਾਂ ਸੰਬੰਧੀ ਜਾਣਕਾਰੀ ਯੂਨੀਵਰਸਿਟੀ ਦੀ ਵੈਬਸਾਈਟ ਤੇ ਨੋਟਿਸ ਰਾਹੀਂ ਦਿੱਤੀ ਜਾਏਗੀ ਤੇ ਸਾਰੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਯੂਨੀਵਰਸਿਟੀ ਦੀ ਵੈਬਸਾਈਟ ਸਮੇਂ-ਸਮੇਂ ਸਿਰ ਚੈੱਕ ਕਰਦੇ ਰਹਿਣ। ਤਾਂ ਪੇਪਰ ਜਿਹੜੇ ਹੈਗੇ ਆ ਤੁਹਾਡੇ ਉਹਦੇ ਜਿੰਨੀਆਂ ਵੀ ਇੰਸਟਰਕਸ਼ਨਸ ਨੇ ਉਹ ਸਾਰੀਆਂ ਆ ਜਾਣਗੀਆਂ ਜਲਦੀ ਹੀ। ਰੋਲ ਨੰਬਰ ਤੁਸੀਂ ਆਪਣੀ 25 ਜਨਵਰੀ ਤੋਂ ਜਿਹੜੇ ਹੈਗੇ ਡਾਊਨਲੋਡ ਕਰ ਸਕਦੇ ਆ ਰੀਪੇਅਰ ਵਾਲੇ, ਤੇ ਰੈਗੂਲਰ ਵਾਲੇ ਕਰ ਸਕਦੇ ਆ 27 ਜਨਵਰੀ ਤੋਂ। ਤੇ ਪੇਪਰ ਜਿਹੜੇ ਹੈਗੇ ਆ ਉਹ ਸਿਰਫ ਰੈਗੂਲਰ ਵਾਲਿਆਂ ਦੇ ਹੀ ਨਹੀਂ ਬਲਕਿ ਪ੍ਰਾਈਵੇਟ ਡਿਸਟੈਂਸ ਤੇ ਰੀਪੇਅਰ ਵਾਲੇ ਔਰ ਸਮੈਸਟਰ ਦੇ ਰੀਪੇਅਰ ਵਾਲੇ ਜਿਹੜੇ ਵਿਦਿਆਰਥੀ ਹੈਗੇ ਆ ਉਹਨਾਂ ਦੇ ਵੀ ਇੰਨਾ ਹੀ ਡੇਟਸ਼ੀਟ ਦੇ ਨਾਲ ਹੀ ਜਿਹੜੇ ਹੈਗੇ ਉਹ ਪੇਪਰ ਹੋਣਗੇ। ਇੱਕ ਡੇਟਸ਼ੀਟ ਆਪਾਂ ਓਪਨ ਕਰਕੇ ਇਹਦੇ ਵਿੱਚ ਦੇਖ ਲੈਂਦੇ ਹਾਂ। ਆਪਾਂ ਦੇਖੋ ਤੁਹਾਡੇ ਸਾਹਮਣੇ ਓਪਨ ਕਰ ਚੁੱਕੇ BA ਭਾਗ 1 ਸਮੈਸਟਰ 1 ਦੀ ਜਿਹੜੀ ਡੇਟਸ਼ੀਟ ਓਪਨ ਕਰ ਦਿੱਤੀ ਗਈ ਹੈ। ਇੱਕ ਵਾਰ ਮੈਂ ਤੁਹਾਨੂੰ ਇਸ ਨੂੰ ਥੋੜਾ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਇਸ ਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਕੁਐਰੀ ਹੈ ਉਹ ਕਲੀਅਰ ਹੁੰਦੀ ਹੈ, ਤੁਸੀਂ ਇੱਥੇ ਦੇਖ ਸਕਦੇ ਹੋ। ਹਾਂਜੀ, ਇੱਥੇ ਦੇਖੋ ਲਿਖਿਆ ਹੋਇਆ ਰੈਗੂਲਰ ਡਿਸਟੈਂਸ ਐਜੂਕੇਸ਼ਨ ਪ੍ਰਾਈਵੇਟ ਰੀਪੇਅਰ ਤੇ ਸਪੈਸ਼ਲ ਚਾਂਸ ਵਾਲੇ ਵਿਦਿਆਰਥੀ। ਬਹੁਤ ਸਾਰੀ ਕੁਐਰੀਜ਼ ਆਉਂਦੀਆਂ ਨੇ ਮੈਮ ਪ੍ਰਾਈਵੇਟ ਵਾਲਿਆਂ ਦੇ ਕਦੋਂ ਹੋਣਗੇ, ਡਿਸਟੈਂਸ ਵਾਲੇ ਦੇ ਕਦੋਂ ਹੋਣਗੇ, ਰੀਪੇਅਰ ਜਿਹੜੇ ਸਭ ਤੋਂ ਵੱਧ ਤਾਂ ਜਿਹੜੇ ਕੁਐਰੀਜ਼ ਆਈਆਂ ਰੀਪੇਅਰ ਵਾਲੇ ਦੀਆਂ ਆਈਆਂ ਨੇ। ਤਾਂ ਫਾਈਨਲੀ ਇਹਨਾਂ ਨੇ ਨਾਲ ਉਰੇ ਮੈਂਸ਼ਨ ਕੀਤਾ ਹੈ ਕਿ ਰੈਗੂਲਰ ਵਾਲੇ, ਡਿਸਟੈਂਸ, ਪ੍ਰਾਈਵੇਟ, ਰੀਪੇਅਰ ਤੇ ਸਪੈਸ਼ਲ ਚਾਂਸ ਵਾਲੇ ਸਾਰਿਆਂ ਦੇ ਪੇਪਰ ਜਿਹੜੇ ਆ ਉਹ ਇਸੇ ਡੇਟਸ਼ੀਟ ਦੇ ਅਕੋਰਡਿੰਗ ਜਿਹੜੇ ਆ ਉਹ ਹੋਣਗੇ। ਤਾਂ ਰੀਪੇਅਰ ਦੇ ਪੇਪਰ ਵੀ ਇਹਨਾਂ ਦੇ ਨਾਲ ਹੀ ਜਿਹੜੇ ਆ ਫਸਟ ਸਮੈਸਟਰ ਦੀ ਸ਼ੁਰੂ ਹੋਣਗੇ। ਆਪਾਂ ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੀ ਤਾਰੀਖ ਤੋਂ ਜਿਹੜੇ ਆ ਇਹ ਪੇਪਰ ਸ਼ੁਰੂ ਹੋ ਰਹੇ ਆ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ 1 ਫਰਵਰੀ 2021। ਤਾਂ 1 ਫਰਵਰੀ 2021 ਤੋਂ ਜਿਹੜੇ ਪੇਪਰ ਆ ਸਾਰੇ ਉਹ ਸ਼ੁਰੂ ਹੋ ਰਹੇ ਆ। ਫਸਟ ਸਮੈਸਟਰ ਦੇ ਪੇਪਰ 1 ਫਰਵਰੀ ਤੋਂ ਸ਼ੁਰੂ ਹੋ ਰਹੇ ਆ। ਔਰ ਅਗਰ ਆਪਾਂ BA ਪਾਰਟ 1 ਦੀ ਗੱਲ ਕਰ ਲਈਏ ਤਾਂ BA ਪਾਰਟ 1 ਦੇ ਜਿਹੜੇ ਹੈਗੇ ਨੇ ਸਮੈਸਟਰ 1 ਦੇ ਪੇਪਰ ਉਹ ਸੁਬਾਹ ਦੇ ਸੈਸ਼ਨ ਦੇ ਵਿੱਚ ਦੇਖੋ ਇੱਥੇ ਲਿਖਿਆ ਗਿਆ ਕਿ ਪ੍ਰੀਖਿਆ ਦਾ ਸੈਸ਼ਨ ਜਿਹੜਾ ਹੈ ਉਹ 9:30 ਤੋਂ ਸਵੇਰੇ 1:30 ਵਜੇ ਤੱਕ ਜਿਹੜਾ ਹੈ ਰਹੇਗਾ।
ਉਸ ਤੋਂ ਬਾਅਦ ਪ੍ਰਸ਼ਨ ਪੱਤਰ ਡਾਊਨਲੋਡ ਕਰਨ, ਪੇਪਰ ਹੱਲ ਕਰਨ ਅਤੇ ਉੱਤਰ ਕਾਪੀ ਅਪਲੋਡ ਕਰਨ ਸਮੇਤ ਦਾ ਸਮਾਂ ਜਿਹੜਾ ਪੂਰਾ ਇਹਦੇ ਵਿੱਚ ਜਿਹੜਾ 9:30 ਤੋਂ 1:30 ਵਜੇ ਤੱਕ ਦਾ ਰਹੇਗਾ। ਇੱਥੋਂ ਇੱਕ ਗੱਲ ਜਿਹੜੀ ਆ ਉਹ ਪੂਰੀ ਕਲੀਅਰ ਹੁੰਦੀ ਹੈ ਕਿ ਪੇਪਰ ਜਿਹੜਾ ਹੈਗਾ ਉਹ ਤੁਹਾਡੇ ਹੋਣਗੇ ਬਲੈਂਡਡ ਮੋਡ ਦੇ ਨਾਲ ਜਿਹੜੇ ਇੱਥੇ ਪੇਪਰ ਹੋਣਗੇ। ਹਾਂਜੀ, ਆਪਣੇ ਸਾਹਮਣੇ ਜਿਹੜੇ ਹੁਣ ਮੈंने B.Com ਭਾਗ 1 ਦੀ ਪਹਿਲੀ ਜਿਹੜੀ ਹੈਗੀ ਹੈ ਡੇਟ ਸ਼ੀਟ ਉਹ ਓਪਨ ਕੀਤੀ ਹੈ। ਪਹਿਲਾਂ ਆਪਾਂ B.A ਦੀ ਕੀਤੀ ਸੀ, B.Com ਭਾਗ 1 ਦੀ ਵੀ ਆਪਾਂ ਇੱਕ ਵਾਰ ਕਰ ਲਈ ਹੈ ਓਪਨ। ਤੁਸੀਂ ਦੇਖ ਸਕਦੇ ਹੋ ਰੈਗੂਲਰ ਡਿਸਟੈਂਸ ਐਜੂਕੇਸ਼ਨ ਰੀਪੇਅਰ ਅਤੇ ਸਪੈਸ਼ਲ ਚਾਂਸ ਵਾਲੇ ਵਿਦਿਆਰਥੀ ਲਿਖਿਆ ਹੋਇਆ, ਯਾਨੀ ਕਿ ਸਭ ਦੇ ਲਈ ਇਹੀ ਡੇਟ ਸ਼ੀਟ ਜਿਹੜੀ ਹੈਗੀ ਆ ਉਹ ਰਹੇਗੀ। ਨਾਲ ਹੀ ਤੁਸੀਂ ਇੱਥੇ ਦੇਖ ਸਕਦੇ ਹੋ ਲਿਖਿਆ ਹੋਇਆ ਪ੍ਰਸ਼ਨ ਪੱਤਰ ਡਾਊਨਲੋਡ ਕਰਨ, ਪੇਪਰ ਹੱਲ ਕਰਨ ਅਤੇ ਉੱਤਰ ਕਾਪੀ ਅਪਲੋਡ ਕਰਨ ਸਮੇਤ ਤਾਂ ਜਿਹੜੇ ਬਲੈਂਡਡ ਮੋਡ ਦੇ ਨਾਲ ਜਿਹੜੇ ਹੈਗੇ ਤੁਹਾਡੇ ਪੇਪਰ ਹੋ ਰਹੇ ਆ। ਇੱਥੇ ਸਾਫ਼ ਲਿਖਿਆ ਹੋਇਆ ਕਿ ਲਿਖਤੀ ਪ੍ਰੀਖਿਆਵਾਂ ਆਨਲਾਈਨ ਆਫਲਾਈਨ ਰਲਵੀਂ ਵਿਧੀ ਯਾਨੀ ਕਿ ਬਲੈਂਡਡ ਮੋਡ ਨਾਲ ਹੋਣਗੀਆਂ, ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਕਿ ਪਿਛਲੀ ਵਾਰ ਜਿਹੜੇ ਕਿ ਸਤੰਬਰ ਦੇ ਵਿੱਚ ਲਏ ਗਏ ਸੀ ਪੇਪਰ। ਤਾਂ ਬੱਚਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਬਹੁਤ ਸਾਰੇ ਬੱਚੇ ਟੈਨਸ਼ਨ ਸੀ ਕਿ ਇਸ ਵਾਰ ਪਤਾ ਨਹੀਂ ਆਫਲਾਈਨ ਨਾ ਹੋ ਜਾਣ ਪੇਪਰ, ਕਿਵੇਂ ਅਸੀਂ ਤਿਆਰੀ ਕਰਾਂਗੇ ਜਾਂ ਕੀ ਉਹਨਾਂ ਨੂੰ ਦਿੱਕਤਾਂ ਆਉਣਗੀਆਂ। ਤਾਂ ਉਹ ਸਾਰੀਆਂ ਹੁਣ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਪੇਪਰ ਬਲੈਂਡਡ ਮੋਡ ਨਾਲ ਨੇ। ਸਾਰੀਆਂ ਇੰਸਟਰਕਸ਼ਨਸ ਜਿਹੜੀਆਂ ਨੇ ਉਹ ਵੈਬਸਾਈਟ 'ਤੇ ਪਾ ਦਿੱਤੀਆਂ ਜਾਣਗੀਆਂ। ਬਾਕੀ ਪਹਿਲਾਂ ਵੀ ਇੰਸਟਰਕਸ਼ਨ ਜਿਹੜੀਆਂ ਜਾਰੀ ਕੀਤੀਆਂ ਗਈਆਂ ਸੀ ਉਹਨਾਂ ਦੀ ਵੀਡੀਓਜ਼ ਵੀ ਜਿਹੜੀਆਂ ਆਪਾਂ ਬਣਾਈਆਂ ਹੋਈਆਂ ਨੇ ਆਪਣੇ ਚੈਨਲ 'ਤੇ ਪਈਆਂ ਨੇਗੀਆਂ, ਤੁਸੀਂ ਉੱਥੇ ਜਾ ਕੇ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਹੋ। ਇੰਸਟਰਕਸ਼ਨਸ ਜਿਹੜੀਆਂ ਉਹ ਦੇਖ ਕੇ ਉਹਨਾਂ ਨੂੰ ਫੋਲੋ ਕਰਕੇ ਉਸ ਅਕੋਰਡਿੰਗ ਆਪਣੇ ਐਗਜ਼ਾਮ ਜਿਹੜੇ ਆ ਉਹ ਕੰਡਕਟ ਕਰ ਸਕਦੇ ਹੋ। ਬਾਕੀ ਜਿਵੇਂ ਹੀ ਨਵੀਆਂ ਇੰਸਟਰਕਸ਼ਨਸ ਆਉਣਗੀਆਂ ਆਪਾਂ ਤੁਹਾਨੂੰ ਇਸੇ ਚੈਨਲ 'ਤੇ ਅਪਡੇਟ ਕਰ ਦੇਵਾਂਗੇ। ਸੋ ਇਹ ਸੀਗੀ ਜੀ ਵੀਡੀਓ ਜਿਹੜੀ ਰਿਲੇਟਡ ਸੀਗੀ ਫਸਟ ਸਮੈਸਟਰ ਦੇ ਔਰ ਰੀਪੇਅਰ ਦੇ ਐਗਜ਼ਾਮ ਦੇ ਰਿਲੇਟਡ। ਬਹੁਤ ਟਾਈਮ ਤੋਂ ਕੁਐਰੀ ਚੱਲ ਰਹੀ ਸੀ ਕਦੋਂ ਆਉਣਗੇ ਕਿਵੇਂ ਹੋਣਗੇ ਪੇਪਰ। ਤਾਂ ਫਾਈਨਲੀ ਉਹ ਸਾਰੀ ਟੈਨਸ਼ਨ ਔਰ ਕੁਐਰੀਜ਼ ਜਿਹੜੀਆਂ ਖਤਮ ਹੋ ਚੁੱਕੀਆਂ ਨੇ ਅਤੇ ਇਨਫੋਰਮੇਸ਼ਨ ਜਿਹੜੀ ਆ ਆਫੀਸ਼ੀਅਲ ਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਹੈ। ਹਰ ਕੋਈ ਆਪਣੀ ਜਿਹੜੇ ਵੀ ਕੋਰਸ 'ਚ ਤੁਸੀਂ ਪੜ੍ਹਦੇ ਹੋ ਉਹਦੀ ਡੇਟ ਸ਼ੀਟ ਜਾ ਕੇ ਇੱਥੇ ਚੈੱਕ ਕਰ ਸਕਦੇ ਹੋ। ਤਾਂ ਆਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ, ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਤੁਸੀਂ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਏਗਾ। ਥੈਂਕ ਯੂ।